ਵਾਹਿਗੁਰੂ जी का खालसा वाहिगुरू जी की फतेह। ਅੱਜ ਮੈਂ ਤੁਹਾਡੇ ਨਾਲ ਜਿਹੜੀ ਰੈਸਿਪੀ ਸ਼ੇਅਰ ਕਰ ਰਹੀ ਹਾਂ ਉਹ ਬੱਚਿਆਂ ਦੀ ਬਹੁਤ ਜ਼ਿਆਦਾ ਫੇਵਰਟ ਹੁੰਦੀ ਹੈ। ਹਮੇਸ਼ਾ ਹੀ ਜਦੋਂ ਸੈਟਰਡੇ ਸੰਡੇ ਨੂੰ ਕੋਈ ਨਾਸ਼ਤੇ ਦੀ ਵਾਰੀ ਆਉਂਦੀ ਹੈ ਤੇ ਕਹਿਣਗੇ ਮੰਮਾ ਅੱਜ ਪੂੜੀ ਖਾਣ ਨੂੰ ਬਹੁਤ ਦਿਲ ਕਰਦਾ ਪਿਆ ਨਾ। ਤੇ ਪੂੜੀ ਵਾਸਤੇ ਤੁਹਾਨੂੰ ਪਤਾ ਫਟਾਫਟ ਬਣ ਸਕਦੇ ਆ, ਜਾਂ ਛੋਲੇ ਹੁੰਦੇ ਆ ਪੂੜੀਆਂ ਨਾਲ, ਤੇ ਜਾਂ ਹੁੰਦੇ ਆ ਆਲੂ। ਤੇ ਛੋਲਿਆਂ ਦੀ ਰੈਸਿਪੀ ਮੈਂ ਤੁਹਾਡੇ ਨਾਲ ਆਲਰੇਡੀ ਸ਼ੇਅਰ ਕਰ ਚੁੱਕੀ ਹੋਈ ਹਾਂ, ਉਹਨਾਂ ਨੂੰ ਤੁਸੀਂ ਪੂੜੀਆਂ ਨਾਲ ਖਾ ਸਕਦੇ ਹੋ। ਅੱਜ ਮੈਂ ਜਿਹੜੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰ ਰਹੀ ਹਾਂ ਉਹ ਆਲੂ ਦੀ ਸਬਜ਼ੀ ਹੈ। ਤੇ ਆਲੂ ਦੀ ਸਬਜ਼ੀ ਬੜੇ ਤਰੀਕੇ ਨਾਲ ਬਣਦੀ ਹੈ, ਪਰ ਇਹ ਜਿਹੜੀ ਹੈ ਇਹ ਆਲੂ ਲੌਂਜੀ ਨਹੀਂ ਮੈਂ ਤੁਹਾਨੂੰ ਬਣਾਉਣਾ ਸਿਖਾ ਰਹੀ ਹਾਂ। ਅੱਜ ਆਲੂ ਲੌਂਜੀ ਦੀ ਰੈਸਿਪੀ ਫਿਰ ਮੈਂ ਕਿਸੇ ਦਿਨ ਪਾਵਾਂਗੀ, ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਹ ਆਲੂ ਦੀ ਸਬਜ਼ੀ ਬੜੇ ਸਿੰਪਲ ਤਰੀਕੇ ਨਾਲ ਬਣਦੀ ਹੈ ਔਰ ਫਟਾਫਟ ਵਾਲੀ ਰੈਸਿਪੀ ਹੈ। ਚਲੋ ਹੁਣ ਆਪਾਂ ਰੈਸਿਪੀ ਵੱਲ ਚੱਲਦੇ ਹਾਂ ਔਰ ਬਣਾਉਣਾ ਸਿੱਖਦੇ ਹਾਂ ਆਲੂ ਦੀ ਸਬਜ਼ੀ ਤੇ ਨਾਲ ਪੂੜੀ। ਪੂੜੀ ਵਾਸਤੇ ਆਲੂ ਸਬਜ਼ੀ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਤੇਲ ਲੈ ਰਹੇ ਹਾਂ ਸਰੋਂ ਦਾ ਇੱਕ ਪੈਨ ਦੇ ਵਿੱਚ। ਉਸ ਦੇ ਵਿੱਚ ਮੈਂ ਪਾਏ ਨੇ ਮਸਟਰਡ ਸੀਡਸ ਜਾਂ ਰਾਈ ਦੇ ਦਾਣੇ, ਨਾਲ ਥੋੜਾ ਪਾ ਰਹੀ ਹਾਂ ਮੈਂ ਜੀਰਾ, ਨਾਲ ਪਾ ਰਹੀ ਹਾਂ ਮੈਂ ਧਨੀਆ ਜਿਹਨੂੰ ਮੈਂ ਥੋੜਾ ਕੁੱਟ ਲਿਆ ਸੀਗਾ, ਨਾਲ ਮੈਂ ਲੈ ਰਹੀ ਹਾਂ ਲਾਲ ਮਿਰਚਾਂ ਸਾਬਤ, ਤੇ 3 ਤੋਂ 4 ਮੈਂ ਲੈ ਰਹੀ ਹਾਂ ਕੜੀ ਪੱਤੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਨਾਲ ਦੇ ਨਾਲ ਮੈਂ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਸੌਂਫ ਤੇ ਥੋੜ੍ਹੇ ਜਿਹੇ ਮੇਥਰੇ ਭਿਓਂ ਕੇ ਰੱਖੇ ਹੋਏ ਸੀ, ਅਸੀਂ ਉਹ ਪਾ ਰਹੇ ਹਾਂ। ਤੇ ਨਾਲ ਦੇ ਨਾਲ ਅਸੀਂ ਪਾਵਾਂਗੇ ਹਲਦੀ, ਦੇਗੀ ਮਿਰਚ, ਜਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹੋ ਕਲਰ ਵਾਸਤੇ। ਨਾਲ ਦੇ ਨਾਲ ਥੋੜਾ ਜਿਹਾ ਗਰਮ ਮਸਾਲਾ, ਤੇ ਨਾਲ ਮੈਂ ਥੋੜਾ ਜਿਹਾ ਜਿਹੜਾ ਟਮਾਟੋ ਕੈਨ ਵਿੱਚੋਂ ਥੋੜਾ ਜਿਹਾ ਪਾ ਰਹੀ ਹਾਂ। ਤੁਸੀਂ ਫਰੈਸ਼ ਟਮਾਟਰ ਵੀ ਯੂਜ਼ ਕਰ ਸਕਦੇ ਹੋ, ਉਹਦਾ ਛੋਟੇ ਪੀਸਿਸ ਕੱਟ ਕੇ, ਜਾਂ ਪਿਊਰੀ ਵੀ ਯੂਜ਼ ਕਰ ਸਕਦੇ ਹੋ ਟਮਾਟਰਾਂ ਦੀ। ਇੱਕ ਬਹੁਤ ਕੁਇੱਕ ਜੀ ਰੈਸਿਪੀ ਹੈ ਆਲੂਆਂ ਦੀ ਜਦੋਂ ਸਵੇਰੇ ਨਾਸ਼ਤਾ ਬਣਾਉਣਾ ਹੋਵੇ। ਤੇ ਨਾਲ ਦੇ ਨਾਲ ਅਸੀਂ ਪਾ ਰਹੇ ਹਾਂ ਨਮਕ ਸਵਾਦ ਦੇ ਅਨੁਸਾਰ, ਤੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਂਦੇ ਹਾਂ ਸਾਰੀਆਂ ਚੀਜ਼ਾਂ ਨੂੰ। ਹੁਣ ਥੋੜੇ ਸਿਮ ਸੇਕ ਤੇ ਇਹਨੂੰ ਆਪਾਂ ਢੱਕਾਂਗੇ 5 ਮਿੰਟ ਵਾਸਤੇ। ਉਹਦੇ ਵਿੱਚ ਟਮਾਟਰ ਜਿਹੜੇ ਨੇ ਸਾਡੇ ਗਲ ਜਾਣਗੇ ਚੰਗੀ ਤਰ੍ਹਾਂ। ਔਰ ਦੇਖੋ ਜਿਹੜਾ ਤੇਲ ਹੈ ਉੱਪਰ ਆ ਚੁੱਕਾ ਹੋਇਆ, ਔਰ ਕਲਰ ਵੀ ਬਹੁਤ ਸੋਹਣਾ ਬਣ ਗਿਆ ਸਬਜ਼ੀ ਦਾ। ਤੇ ਟਮਾਟਰਾਂ ਨੂੰ ਅਸੀਂ ਥੋੜਾ ਆਪਣੀ ਕੜਛੀ ਦੇ ਨਾਲ ਇਹਨੂੰ ਥੋੜਾ ਜਿਹਾ ਪ੍ਰੈਸ ਕਰਕੇ ਆਪਾਂ ਇਹਨਾਂ ਨੂੰ ਫੇ ਲੈਂਦੇ ਹਾਂ। ਹੁਣ ਆਪਾਂ ਉਬਲੇ ਹੋਏ ਆਲੂ ਲੈ ਰਹੇ ਹਾਂ ਜਿਨ੍ਹਾਂ ਨੂੰ ਮੈਂ ਪੀਸਿਸ ਦੇ ਵਿੱਚ ਕੱਟਿਆ ਹੋਇਆ। ਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਮਸਾਲੇ ਦੇ ਵਿੱਚ। ਤੇ ਨਾਲ ਦੇ ਨਾਲ ਅਸੀਂ ਪਾ ਰਹੇ ਹਾਂ ਪਾਣੀ ਗ੍ਰੇਵੀ ਵਾਸਤੇ। ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਬੋਇਲ ਕਰਾਂਗੇ। ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਢੱਕ ਕੇ ਵੀ ਰੱਖਾਂਗੇ ਤਾਂ ਜੋ ਜਿਹੜੇ ਮਸਾਲੇ ਅਸੀਂ ਪਾਏ ਨੇ ਉਹ ਚੰਗੀ ਤਰ੍ਹਾਂ ਸਾਡੇ ਵਿੱਚ ਰਚ ਜਾਣ ਤੇ ਉਹ ਸਵਾਦ ਜਿਹੜਾ ਬਹੁਤ ਵਧੀਆ ਬਣ ਜੇ ਸਾਡੀ ਸਬਜ਼ੀ ਦਾ। ਹੁਣ ਅਸੀਂ ਇਸੇ ਤਰ੍ਹਾਂ ਇਹਨੂੰ, ਹੁਣ ਜਿਵੇਂ ਮੈਂ ਕਿਹਾ ਸੀ ਆਪਾਂ ਢੱਕ ਕੇ ਇਹਨੂੰ ਹੁਣ ਆਪਾਂ ਸਿਮ ਤੇ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ। ਇਨ ਦ ਮੀਨ ਟਾਈਮ ਅਸੀਂ ਬਣਾਵਾਂਗੇ ਪੂੜੀਆਂ, ਜਿਹਦੇ ਵਾਸਤੇ ਮੈਂ ਆਟਾ ਜਿਹੜਾ ਹੈ ਯੂਜ਼ ਕਰ ਰਹੀ ਹਾਂ। ਮੈਂ ਮੈਦਾ ਨਹੀਂ ਯੂਜ਼ ਕਰ ਰਹੀ, ਆਟਾ ਯੂਜ਼ ਕਰ ਰਹੀ ਹਾਂ। ਤੇ ਨਾਲ ਮੈਂ ਤੇਲ ਜਿਹੜਾ ਹੈਗਾ ਉਹ ਗਰਮ ਕਰਨਾ ਰੱਖਿਆ ਹੋਇਆ। ਤੇ ਵੇਲਣੇ ਨੂੰ ਆਇਲ ਲਗਾ ਕੇ ਥੱਲੇ ਮੈਟ ਦੇ ਉੱਪਰ ਵੀ ਮੈਂ ਆਇਲ ਲਗਾਇਆ ਥੋੜ੍ਹਾ ਜਿਹਾ। ਤੇ ਇਸ ਤਰ੍ਹਾਂ ਅਸੀਂ ਨਾਲ ਪੂੜੀਆਂ ਵੀ ਜਿਹੜੀਆਂ ਨੇ ਸਾਡੀਆਂ ਤਿਆਰ ਕਰ ਲੈਂਦੇ ਹਾਂ। ਔਰ ਸਵੇਰੇ ਬ੍ਰੇਕਫਾਸਟ ਵਾਸਤੇ ਬੱਚੇ ਬਹੁਤ ਜ਼ਿਆਦਾ ਲਾਈਕ ਕਰਦੇ ਆ।
ਆ ਦੇਖੋ ਪੂੜੀ ਨੂੰ ਬਣਾਉਣ ਦਾ ਤਰੀਕਾ ਵੀ ਬਹੁਤ ਆਸਾਨ ਹੁੰਦਾ ਆ। ਤੁਸੀਂ ਫੁੱਲ ਸੇਕ 'ਤੇ ਪੂੜੀਆਂ ਬਣਾਉਣੀਆਂ ਨੇ। ਇੱਕ ਸਾਈਡ 'ਤੇ ਪਹਿਲਾਂ ਥੋੜ੍ਹਾ ਜਿਹਾ ਪਕਾ ਲਓ, ਫਿਰ ਇਹਦੀ ਸਾਈਡ ਜਿਹੜੀ ਹੈ ਉਸ ਨੂੰ ਆਪਾਂ ਚੇਂਜ ਕਰਾਂਗੇ। ਔਰ ਇਹਨੂੰ ਦੋਵੇਂ ਇਹ ਜਦੋਂ ਦੂਸਰੀ ਸਾਈਡ ਅਸੀਂ ਚੇਂਜ ਕਰਦੇ ਹਾਂ ਨਾਲ ਦੀ ਦੇਖੋ ਪੂੜੀ ਜਿਹੜੀ ਸਾਡੀ ਫੁੱਲ ਜਾਂਦੀ ਹੈ। ਪਰ ਸੇਕ ਜਿਹੜਾ ਹੈਗਾ ਆਇਲ ਦਾ, ਆਇਲ ਚੰਗੀ ਤਰ੍ਹਾਂ ਗਰਮ ਹੋਵੇ ਤਾਂ ਹੀ ਜਿਹੜੀ ਪੂੜੀ ਸਾਡੀ ਉਹ ਵਧੀਆ ਫੁੱਲ ਕੇ ਤਿਆਰ ਹੁੰਦੀ ਆ। ਹੁਣ ਦੇਖੋ ਇੱਧਰੋਂ ਵੀ ਸਾਡੀ ਪੂੜੀ ਦਾ ਕਲਰ ਆ ਚੁੱਕਾ ਆ। ਸਾਡੀ ਪੂੜੀ ਬਿਲਕੁਲ ਬਣ ਕੇ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਹੁਣ ਇਨ ਦ ਮੀਨ ਟਾਈਮ ਸਬਜ਼ੀ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਸਬਜ਼ੀ ਦੇਖੋ ਸਾਡੀ ਜਿਹੜੀ ਆ ਉਹ ਵੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਔਰ ਬਿਲਕੁਲ ਪਰੋਸਣ ਵਾਸਤੇ ਤਿਆਰ ਹੈ। ਔਰ ਸਾਡਾ ਨਾਸ਼ਤਾ ਬਿਲਕੁਲ ਰੈਡੀ ਹੈ। ਇਹਨੂੰ ਤੁਸੀਂ ਪਰੋਸੋ ਅਚਾਰ ਅਤੇ ਪਿਆਜ਼ ਦੇ ਨਾਲ, ਅਤੇ ਜਾਂ ਗਾਜਰ ਗੋਭੀ ਦਾ ਅਚਾਰ ਜਿਹੜਾ ਕਿਸੇ ਰੈਸਪੀ ਮੈਂ ਜਲਦੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਤੇ ਇੰਜੋਏ ਕਰੋ ਔਰ ਦੱਸਿਓ ਇਹ ਨਾਸ਼ਤਾ ਜਿਹੜਾ ਪੂੜੀ ਸਬਜ਼ੀ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮੈਂ ਅਗਲੀ ਰੈਸਪੀ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੀ। ਉਨੀ ਦੇਰ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।